हुण खबरां विस्तार दे नाल 84 सिख नसलकुशी मामले विच आप कन्वीनर ते दिल्ली दे मुख्यमंत्री अरविंद केजरीवाल ने प्रधानमंत्री नूं चिट्ठी लिखी है। केजरीवाल ने मोदी नूं लिखी चिट्ठी विच कहा कि सिख नसलकुशी मामले दे मुलजम जगदीश टाइटलर जांच नूं प्रभावित करन दी कोशिश कर रहे ने ते सीबीआई वी टाइटलर नूं बचाउण दीआं कोशिशां कर रही है। उधर केजरीवाल दी चिट्ठी ते सियासत वी शुरू हो गई है। जगदीश टाइटलर दे नाल मिलदियां दी तस्वीर सोशल मीडिया ते वायरल हुंदियां ही अरविंद केजरीवाल नूं मुड़ तों सिख विरोधी दंगियां दी याद आई है। निशाने ते है जगदीश टाइटलर। आप कन्वीनर ते दिल्ली दे मुख्यमंत्री अरविंद केजरीवाल ने प्रधानमंत्री नूं चिट्ठी लिखी है जिस च कहा गया है कि 84 सिख नसलकुशी मामले दे मुलजम जगदीश टाइटलर जांच नूं प्रभावित करन दी कोशिश कर रहे ने ते सीबीआई वी टाइटलर नूं बचा रही है। सीबीआई जगदीश टाइटलर के खिलाफ रिपोर्ट नहीं दे रही है, जगदीश टाइटलर के खिलाफ कार्रवाई नहीं कर रही है, तो इसलिए ये कहा जा रहा है कि मोदी जी की सरकार जिसमें बादल साहब शामिल हैं उस सरकार को जगदीश टाइटलर के खिलाफ कार्रवाई करनी चाहिए, कार्रवाई करने के बजाय उनको बचाने में लगी है। इस मसले ते कांग्रेस दा कहना है कि केजरीवाल पंजाब दे लोकां नूं अहम मुद्दियां तो भटका रहे ने ते उधर अकाली दल दा कहना है कि केजरीवाल टाइटलर दे नाल वायरल हुई फोटो ते पर्दा पाउण दी कोशिश कर रहे ने। बड़ी बात है कि ये असल मुद्दों से, चाहे वो बीजेपी है, चाहे अकाली दल है, चाहे आप पार्टी है, असल मुद्दों से हटके पंजाब की भावनाओं में, जैसे आज भी ये बात हो रही है, अगर आप पार्टी या अकाली पार्टी बार बार में इस किस्म के लोगों की धार्मिक भावनाओं को, लोगों की सेंटिमेंटल इश्यूज को आगे लाके अपनी कमजोरियों पे पर्दा डालना चाहती हैं, ऐसा है कि केजरीवाल को कोई रास्ता नहीं मिल रहा। जो हमने उनकी एक फोटो जनतक करी है जिसमें बहुत गहरी दोस्ती उन्होंने अपनी शो करी है, जैसे जगदीश टाइटलर के साथ हो। केजरीवाल जी क्या कर रहे हैं ये बताएं। सीबीआई से हम खुश नहीं है, सीबीआई ने 3 दफा क्लोजर रिपोर्ट फाइल किया, उसकी कारगुजारी पे भी हम नजर रखे हुए हैं। उधर बीजेपी ने 2 कदम अगे वादे हुए केजरीवाल सरकार ते कांग्रेस नाल मिली भुगत दे इल्जाम लाए ने अते केजरीवाल वालों लिखी गई चिट्ठी नूं महज ड्रामा करार दिता है। जो जनता नूं पता लग गया कि जगदीश टाइटलर दीआं जिहड़ियां फाइलां ने 1984 दे दंगियां लईआं जिहड़ियां गुम होईआं केजरीवाल साहब कोलों, ਉਹ ਕਿਉਂ ਗੁੰਮ ਹੋਈਆਂ ਸੀ? ਕਿਉਂਕਿ ਕੇਜਰੀਵਾਲ ਦੇ ਜਗਦੀਸ਼ ਟਾਈਟਲਰ ਨਾਲ ਹੱਥ ਮਿਲ ਚੁੱਕੇ, ਇਹਨੇ ਖੁਦ ਉਹਨਾਂ ਦੀ ਸਪੋਰਟ ਲੈ ਕੇ ਆਪਣੀ ਸਰਕਾਰ ਉੱਥੇ ਬਣਾਈ ਹੈ, ਉਹ ਸਰਕਾਰ ਬਣਾਉਣ ਦੀ ਇਮੇਜ ਇਹਨੇ ਉਹ ਫਾਈਲਾਂ ਗੁੰਮ ਕੀਤੀਆਂ, ਹੁਣ ਆਪਣੇ ਆਪ ਨੂੰ ਕਲੀਅਰ ਕਰਨ ਵਾਸਤੇ ਝੂਠੀਆਂ ਕਹਾਣੀਆਂ ਬਣਾ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਕੇਜਰੀਵਾਲ ਵੱਲੋਂ ਟਾਈਟਲਰ ਦੇ ਨਾਲ ਹੱਥ ਮਿਲਾਉਣ ਵਾਲੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਜਿਸ ਨੂੰ ਲੈ ਕੇ ਕੇਜਰੀਵਾਲ ਦੀ ਕਾਫੀ ਨਿਖੇਧੀ ਹੋ ਰਹੀ ਸੀ। ਮੰਨਿਆ ਜਾ ਰਿਹਾ ਹੈ ਕਿ ਆਪਣੇ ਪੰਜਾਬ ਦੌਰੇ ਤੋਂ ਪਹਿਲਾਂ ਕੇਜਰੀਵਾਲ ਵੱਲੋਂ ਆਪਣੇ ਅਕਸ ਨੂੰ ਬਚਾਉਣ ਲਈ ਅਜਿਹਾ ਕਦਮ ਚੁੱਕਿਆ ਗਿਆ ਹੈ। ਲੁਧਿਆਣਾ ਤੋਂ ਨਵੀਨ ਸ਼ਰਮਾ ਦੇ ਨਾਲ ਰਾਜਨ ਸ਼ਰਮਾ, ਜ਼ੀ ਮੀਡੀਆ, ਦਿੱਲੀ। ਪੀਪੀਪੀ ਆਗੂ ਰਹੇ ਗੁਰਪ੍ਰੀਤ ਭੱਟੀ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ। ਗੁਰਪ੍ਰੀਤ ਭੱਟੀ ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਆਗੂ ਸੰਜੇ ਸਿੰਘ ਤੇ ਭਗਵੰਤ ਮਾਨ ਦੀ ਮੌਜੂਦਗੀ ਵਿੱਚ ਸ਼ਾਮਿਲ ਹੋਏ। ਪੰਜਾਬ ਚ ਆਇਆ ਰਾਮ ਗਿਆ ਰਾਮ ਦੀ ਸਿਆਸਤ ਜ਼ੋਰਾਂ ਤੇ ਹੈ। ਕਦੇ ਪੰਜਾਬ 'ਚ ਨਿਜ਼ਾਮ ਬਦਲਣ ਦਾ ਹੋਕਾ ਦੇ ਕੇ ਬਣੀ ਪੀਪੀਪੀ ਹੁਣ ਵਜੂਦ 'ਚ ਨਹੀਂ ਰਹੀ। ਇਸ ਪਾਰਟੀ ਦੇ ਮੁੱਢਲੇ ਮੈਂਬਰਾਂ 'ਚੋਂ ਇੱਕ ਗੁਰਪ੍ਰੀਤ ਸਿੰਘ ਭੱਟੀ ਨੂੰ ਹੁਣ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੇ ਟੁੰਬਿਆ ਤੇ ਭੱਟੀ ਦੀ ਦਲੀਲ ਹੈ ਕਿ ਪੀਪੀਪੀ ਦੀ ਮੁਹਿੰਮ ਨੂੰ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਕੇ ਅੱਗੇ ਵਧਾਉਣਗੇ। ਜੇ ਆਪਾਂ 3 ਪਾਰਟੀਆਂ ਮੇਨ ਦੇਖੀਏ, ਅਕਾਲੀ ਦਲ, ਕਾਂਗਰਸ ਅਤੇ ਆਪ ਪਾਰਟੀ, ਤਾਂ ਬਹੁਤ ਹੀ ਇੱਕ ਢੁੱਕਵਾਂ ਪਲੈਟਫਾਰਮ ਪੀਪਲਸ ਪਾਰਟੀ ਦੇ ਬੰਦੇ ਲਈ, ਉਹ ਸੋਚ ਰੱਖਣ ਵਾਲੇ ਬੰਦਿਆਂ ਲਈ ਆਪ ਪਾਰਟੀ ਆ। ਇਸ ਕਰਕੇ ਮੇਰਾ ਫੈਸਲਾ ਆਪ ਪਾਰਟੀ ਦਾ ਮੈਂ ਕੀਤਾ। ਪੱਟੀ ਦੇ ਪਾਰਟੀ 'ਚ ਸਵਾਗਤ ਲਈ ਸੰਜੇ ਸਿੰਘ ਸਮੇਤ ਪਾਰਟੀ ਦੇ ਮੂਰਲੀ ਕਤਾਰ ਦੇ ਆਗੂ ਮੌਜੂਦ ਰਹੇ ਤੇ ਭਗਵੰਤ ਮਾਨ ਨੇ ਗੁਰਪ੍ਰੀਤ ਪੱਟੀ ਦਾ ਪਾਰਟੀ ਸ਼ਾਮਿਲ ਹੋਣ ਤੇ ਸਵਾਗਤ ਕੀਤਾ। ਇਹਨਾਂ ਨੇ ਖੰਨੇ ਤੋਂ ਇਲੈਕਸ਼ਨ ਲੜੀ, ਮੈਂ ਲਹਿਰੇਗਾ ਅੱਗੇ ਤੋਂ ਲੜੀ, ਬਹੁਤ ਭਾਰੀ ਗਿਣਤੀ 'ਚ ਲੋਕਾਂ ਨੇ ਸਮਰਥਨ ਦਿੱਤਾ, ਪਰ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਜਿਹੜੀ ਪੀਪੀਪੀ ਉਹ ਆਪਣੇ ਮਕਸਦ ਤੋਂ, ਜਦੋਂ ਮਨਪ੍ਰੀਤ ਜੀ ਨੇ ਬਠਿੰਡੇ ਤੋਂ ਇਲੈਕਸ਼ਨ ਲੜੀ ਤਾਂ ਮੈਂ ਇਸ ਗੱਲ ਦਾ ਵਿਰੋਧ ਕਰ ਰਿਹਾ ਸੀ ਉਸ ਵੇਲੇ ਵੀ ਕਿ ਆਪਾਂ ਨੂੰ ਆਮ ਆਦਮੀ ਪਾਰਟੀ ਆਪਣੇ ਵਰਗੀ ਹੀ ਪਾਰਟੀ ਹੈ, ਬਿਲਕੁਲ ਸੇਮ ਵੀਆਈਪੀ ਕਲਚਰ ਨੂੰ ਖਤਮ ਕਰਨਾ, ਸਾਰੇ ਏਜੰਡੇ ਸੇਮ ਸੀ, ਪਰ ਉਸ ਵੇਲੇ ਉਹਨਾਂ ਨੇ, ਉਹਨਾਂ ਦੀ ਆਪਣੀ ਸੋਚ ਹੈ, ਉਹ ਆਪਣੇ ਹਿਸਾਬ ਨਾਲ ਉਹਨਾਂ ਨੇ ਰਾਜਨੀਤੀ ਕੀਤੀ। ਸਿਆਸਤ ਦਾ ਦਸਤੂਰ ਹੈ ਕਿ ਇਸ 'ਚ ਨਾ ਕੋਈ ਪੱਕਾ ਦੁਸ਼ਮਣ ਹੈ ਅਤੇ ਨਾ ਹੀ ਕੋਈ ਪੱਕਾ ਦੋਸਤ। ਚੋਣਾਂ ਦੇ ਮੌਸਮ 'ਚ ਚੜ੍ਹਦੇ ਨੂੰ ਸਲਾਮਾਂ ਵਾਲੇ ਪਿੱਤਰਧਾਰੀ ਆਗੂਆਂ ਦਾ ਇੱਧਰ ਉੱਧਰ ਜਾਣਾ ਆਮ ਗੱਲ ਹੈ। ਨਵੀਨ ਸ਼ਰਮਾ, ਜ਼ੀ ਮੀਡੀਆ, ਲੁਧਿਆਣਾ। ਸੰਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਹਰ ਪਾਰਟੀ ਪੰਜਾਬ 'ਚ ਸਰਗਰਮ ਹੋ ਰਹੀ ਹੈ। ਕਾਂਗਰਸ ਦੀ ਗੱਲ ਕਰੀਏ ਤਾਂ ਇਹ ਵੱਡੀਆਂ ਰੈਲੀਆਂ ਦੀ ਥਾਂ ਲੋਕਾਂ ਦੇ ਨਾਲ ਸਿੱਧੇ ਰਾਬਤੇ ਦੇ ਤਹਿਤ ਆਪਣੀ ਖਾਸ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਉਸ ਦੇ ਤਹਿਤ ਹੀ ਅੱਜ ਤੋਂ ਕਾਂਗਰਸ ਵੱਲੋਂ ਜਾਗੋ ਪੰਜਾਬ ਲਹਿਰ ਵੀ ਸ਼ੁਰੂ ਕੀਤੀ ਜਾ ਰਹੀ ਹੈ।
ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਸੂਬੇ ਦੇ ਹਰ ਵਰਗ ਨੂੰ ਆਪਣੇ ਨਾਲ ਜੋੜਨ ਲਈ ਹੁਣੇ ਤੋਂ ਪੂਰੀ ਵਾਹ ਲਾ ਰਹੇ ਨੇ। ਖਾਸ ਕਰ ਨੌਜਵਾਨਾਂ ਨੂੰ ਆਪਣੇ ਵੱਲ ਖਿੱਚਣ ਵਿੱਚ ਉਹਨਾਂ ਦੀ ਜ਼ਬਰਦਸਤ ਦਿਲਚਸਪੀ ਨਜ਼ਰ ਆ ਰਹੀ ਹੈ। ਇਸੇ ਤਹਿਤ ਹੁਣ ਕੈਪਟਨ ਨੇ ਜਾਗੋ ਪੰਜਾਬ ਲਹਿਰ ਦਾ ਆਗਾਜ਼ ਕੀਤਾ, ਜਿਸ ਦੇ ਤਹਿਤ ਸਾਰੇ 117 ਵਿਧਾਨ ਸਭਾ ਹਲਕਿਆਂ ਵਿੱਚ ਵਲੰਟੀਅਰ ਮੈਂਬਰ ਜੋੜੇ ਜਾਣਗੇ, ਜੋ ਘਰ ਘਰ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ ਅਤੇ ਉਹਨਾਂ ਸਮੱਸਿਆਵਾਂ ਨੂੰ ਕਾਂਗਰਸ ਆਪਣੇ ਚੋਣ ਮੈਨੀਫੈਸਟੋ ਵਿੱਚ ਸ਼ਾਮਲ ਕਰੇਗੀ। For the first time that we have enrolled, made up an organization jide vich assi volunteers nu enroll karange. Each one is from a different district and ohna da kam hovega ki apne zile ch jaake utthe ik jathebandi banao. Is de naal hi har pind de sabka faujiyan nu vi naal jodan di gal captain ne aakhi hai. We are in addition to this, we have one organization which is of ex-servicemen only. Because koi pind nahi Punjab da jithe jathebandi ex-servicemen ji nahi hai. So we want them to come in, get involved. Unna da vi Punjab hai, sade youth da Punjab hai, unna da bhavikh hai, all their future is theirs. So there will be various organizations which will be working. ਲਗਾਤਾਰ ਦੋ ਵਾਰ ਪੰਜਾਬ ਦੀ ਸੱਤਾ ਤੋਂ ਦੂਰ ਹੋ ਚੁੱਕੀ ਕਾਂਗਰਸ ਅਤੇ ਕੈਪਟਨ ਇਸ ਵਾਰ ਨੌਜਵਾਨ ਵੋਟਰਾਂ ਦੇ ਸਹਾਰੇ ਵਾਪਸੀ ਦਾ ਰਾਹ ਲੱਭ ਰਹੇ ਨੇ। ਇਸੇ ਤਹਿਤ ਕੈਪਟਨ ਕਦੇ ਕਾਲਜ ਅਤੇ ਯੂਨੀਵਰਸਿਟੀ ਵਿੱਚ ਜਾ ਕੇ ਵਿਦਿਆਰਥੀਆਂ ਨਾਲ ਰੂਬਰੂ ਹੁੰਦੇ ਨੇ, ਤਾਂ ਹੁਣ ਸੂਬੇ ਦੀਆਂ ਸਮੱਸਿਆਵਾਂ ਨੂੰ ਉਤਲੇ ਪੱਧਰ ਤੱਕ ਪਹੁੰਚਾਉਣ ਲਈ ਵੀ ਨੌਜਵਾਨਾਂ ਦਾ ਹੀ ਸਹਾਰਾ ਲਿਆ ਜਾ ਰਿਹਾ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ਹੀਦ ਭਾਈ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਬਣ ਰਹੀ ਸ਼ਹੀਦੀ ਯਾਦਗਾਰ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਨੇ ਭਵਿੱਖ ਵਿੱਚ ਸਰਕਾਰ ਵੱਲੋਂ ਇਸ ਦਿਸ਼ਾ ਵਿੱਚ ਚੁੱਕੇ ਜਾ ਰਹੇ ਕਦਮਾਂ ਤੋਂ ਵੀ ਜਾਣੂ ਕਰਵਾਇਆ। ਫਤਿਹਗੜ੍ਹ ਸਾਹਿਬ 'ਚ ਬਣ ਜਾ ਰਹੀ ਮੋਤੀ ਮਹਿਰਾ ਦੀ ਯਾਦਗਾਰ ਦੀ ਉਸਾਰੀ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਯਾਦਗਾਰ ਫਤਿਹਗੜ੍ਹ ਸਾਹਿਬ ਨੇੜੇ ਠੰਡੇ ਬੁਰਜ ਨਜ਼ਦੀਕ ਉਸਾਰੀ ਜਾਵੇਗੀ। ਫਤਿਹਗੜ੍ਹ ਸਾਹਿਬ 'ਚ ਨੀਂਹ ਪੱਥਰ ਰੱਖਣ ਲਈ ਪਹੁੰਚੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਿੱਥੇ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਨੂੰ ਨਮਨ ਕੀਤਾ ਤੇ ਨਾਲ ਹੀ ਅਕਾਲੀ ਬੀਜੇਪੀ ਸਰਕਾਰ ਵੱਲੋਂ ਸ਼ਹੀਦਾਂ ਦੀ ਯਾਦਗਾਰ ਉਸਾਰਨ ਤੇ ਮਹਾਨ ਸਿੱਖ ਵਿਰਸੇ ਨੂੰ ਸੰਭਾਲਣ ਲਈ ਕੀਤੇ ਜਾ ਰਹੇ ਯਤਨਾਂ ਦੀ ਲੰਬੀ ਚੌੜੀ ਫੇਰਿਸਤ ਵੀ ਗਵਾਈ। ਅਨੰਦਪੁਰ ਸਾਹਿਬ ਫਿਰ ਨਹੀਂ ਬਣ ਰਹੀ ਹੈ, ਫਿਰ ਘੱਲੂਘਾਰੇ, ਬਾਬਾ ਬੰਦਾ ਸਿੰਘ ਬਹਾਦਰ, ਹੁਣ ਜਿਨ੍ਹਾਂ ਨੇ ਇਸ ਸਾਲ ਮੁਕੰਮਲ ਹੋਣਾ ਜੰਗੇ ਆਜ਼ਾਦੀ ਦੀ, ਸਾਰੇ ਹਿੰਦੁਸਤਾਨ ਕੋਈ ਯਾਦਗਾਰ, ਸਾਰੇ ਹਿੰਦੁਸਤਾਨ ਕਿੰਨੀ ਵੱਡੀਆਂ ਕੁਰਬਾਨੀਆਂ, ਲੇਕਿਨ 200 ਕਰੋੜ ਤੋਂ ਵੀ ਉੱਤੇ ਲਾ ਕੇ ਰੁਪਿਆ ਅਸੀਂ ਉਹ ਜਲੰਧਰ ਦੇ ਨਜ਼ਦੀਕ ਬਣਾ ਰਹੇ। ਇਤਿਹਾਸ ਗਵਾਹ ਹੈ ਕਿ ਜਦੋਂ ਸੂਬਾ ਸਰਹੰਦ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ 'ਚ ਕੈਦ ਕਰਕੇ ਰੱਖਿਆ ਸੀ ਤਾਂ ਉਸ ਵਕਤ ਵਜ਼ੀਰ ਖਾਨ ਦੀ ਰਸੋਈ 'ਚ ਹਿੰਦੂ ਕੈਦੀਆਂ ਤੇ ਸਿਪਾਹੀਆਂ ਦੇ ਲਈ ਖਾਣਾ ਤਿਆਰ ਕਰਨ ਵਾਲੇ ਬਾਬਾ ਮੋਤੀ ਰਾਮ ਮਹਿਰਾ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ 3 ਦਿਨ ਤੱਕ ਦੁੱਧ ਦੀ ਸੇਵਾ ਕੀਤੀ ਸੀ, ਜਿਸ ਦੇ ਬਦਲੇ 'ਚ ਸੂਬਾ ਸਰਹੰਦ ਵਜ਼ੀਰ ਖਾਨ ਨੇ ਬਾਬਾ ਮੋਤੀ ਰਾਮ ਮਹਿਰਾ ਅਤੇ ਉਸਦੇ ਪਰਿਵਾਰ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕਰਵਾ ਦਿੱਤਾ ਸੀ। ਹਰਪ੍ਰੀਤ ਸਿੰਘ, ਜ਼ੀ ਮੀਡੀਆ, ਫਤਿਹਗੜ੍ਹ ਸਾਹਿਬ। ਹਰਿਆਣਾ ਵਿੱਚ ਸਰਕਾਰ ਜਾਟ ਭਾਈਚਾਰੇ ਨੂੰ ਰਾਖਵਾਂਕਰਨ ਦੇਵੇਗੀ ਤੇ ਰਾਖਵਾਂਕਰਨ ਬਿੱਲ ਆਉਂਦੇ ਵਿਧਾਨ ਸਭਾ ਸੈਸ਼ਨ ਵਿੱਚ ਹੀ ਲਿਆਂਦਾ ਜਾਵੇਗਾ। ਗ੍ਰਹਿ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਤੋਂ ਬਾਅਦ ਬੀਜੇਪੀ ਆਗੂਆਂ ਨੇ ਐਲਾਨ ਕੀਤਾ ਕਿ ਸਰਕਾਰ ਜਾਟ ਭਾਈਚਾਰੇ ਨੂੰ ਰਾਖਵਾਂਕਰਨ ਦੇਵੇਗੀ। ਕੇਂਦਰ ਵਿੱਚ ਵੀ ਜਾਟਾਂ ਦੇ ਰਾਖਵੇਂਕਰਨ ਦੇ ਲਈ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ। ਹਰਿਆਣਾ ਵਿੱਚ ਜਾਟ ਰਾਖਵੇਂਕਰਨ ਦੇ ਅੰਦੋਲਨ ਨੂੰ ਖਤਮ ਕਰਨ ਦੇ ਲਈ ਸਰਕਾਰ ਨੇ ਵੱਡੀ ਪਹਿਲ ਕਰਦੇ ਹੋਏ ਜਾਟ ਭਾਈਚਾਰੇ ਨੂੰ ਰਾਖਵਾ ਕਰਨ ਦੇਣ ਦਾ ਫੈਸਲਾ ਕੀਤਾ ਹੈ। ਗ੍ਰਹਿ ਮੰਤਰੀ ਰਾਜਨਾਥ ਸਿੰਘ ਅਤੇ ਜਾਟ ਆਗੂਆਂ ਦੇ ਵਿਚਾਲੇ ਹੋਈ ਗੱਲਬਾਤ ਤੋਂ ਬਾਅਦ ਬੀਜੇਪੀ ਆਗੂਆਂ ਨੇ ਕਿਹਾ ਕਿ ਹਰਿਆਣਾ ਸਰਕਾਰ ਜਾਟ ਭਾਈਚਾਰੇ ਨੂੰ ਰਾਖਵਾ ਕਰਨ ਦੇਗੀ ਅਤੇ ਇਸ ਨੂੰ ਇਸੇ ਵਿਧਾਨ ਸਭਾ ਸੈਸ਼ਨ ਵਿੱਚ ਹੀ ਦਿੱਤਾ ਜਾਏਗਾ। ਅੱਜ ਜੋ ਹਰਿਆਣਾ ਕੀ ਸਥਿਤੀ ਹੈ ਉਸਕੇ ਸੰਬੰਧ ਮੈਂ ਸਭ ਪਕਸ਼ੋਂ ਸੇ ਬਾਤ ਕਰਨੇ ਕੇ ਬਾਅਦ ਯੇ ਤੈਅ ਹੁਆ ਹੈ ਕਿ ਹਰਿਆਣਾ ਮੈਂ ਜਾਟ ਆਰਕਸ਼ਣ ਕਾ ਅਭੀ ਆਨੇ ਵਾਲੇ ਸਤਰ ਮੈਂ ਜਾਟ ਆਰਕਸ਼ਣ ਦਿਆ ਜਾਏਗਾ, ਸਰਕਾਰ ਜਾਟ ਆਰਕਸ਼ਣ ਦੇਗੀ। ਹਮ ਇਸੀ ਸਤਰ ਮੈਂ ਵਿਧੇਕ ਲਾ ਰਹੇ ਹੈਂ ਆਰਕਸ਼ਣ ਦੇਂਗੇ, ਜਾਟ ਸਮਾਜ ਕੋ ਆਰਕਸ਼ਣ ਦੇਂਗੇ। ਦੂਸਰਾ ਵਿਸ਼ਾ ਹੈ ਕਿ ਕੇਂਦਰ ਮੈਂ ਜੋ ਆਰਕਸ਼ਣ ਮਿਲੇ ਉਸ ਮੈਂ ਹਰਿਆਣਾ ਕੇ ਵੀ ਜਾਟ ਸ਼ਾਮਿਲ ਹੋ, ਬਾਕੀ ਸਭ ਰਾਜਿਓ ਕੇ ਜਾਟ ਸ਼ਾਮਿਲ ਹੋ, ਉਸਕੇ ਲਈ ਕਮੇਟੀ ਬਣ ਰਹੀ ਹੈ।
अनिल जैन ने जाट आंदोलनकारियों तो आंदोलन खत्म करने की भी अपील की। मैं जितने भी आरक्षण के समर्थन में आंदोलनकारी इसमें लगे हैं उनसे निवेदन करता हूं कि पूरी जाट समाज के विभिन्न प्रांतों की सरदारी खाप के नेताओं के साथ बैठकर ये बात हुई है और इसमें ये निर्णय निकला है, इसलिए सब लोगों के साथ मेरे साथ सारे नेता यहाँ उपस्थित हैं, इनमें से कुछ रिप्रेजेंटेटिव्स, इनके साथ आप सारे समाज में निवेदन करते हैं पूरे समाज से 3600 बिरादरी से कि प्रदेश में शांति बहाल की जाए। प्रदर्शनकारियों तो प्रदर्शन खत्म करन अते प्रदर्शन नु हिंसक रूप ना देन दे लई हरियाणा दे साबका मुख्यमंत्री भुपिंदर सिंह हुड्डा ने भी अपील की। उन्होंने इस दे लई दिल्ली दे जंतर मंत्र ते वर्त भी रखा। विश्वास से मैं उपवास बैठा हूँ, अपने प्रदर्शनकारियों से भी, अपने सारे हरियाणा वासियों से भी अपील करने के लिए, हिंसक ना कहें, कहीं जान और माल का नुकसान नहीं होना चाहिए, ये किसी के हित में नहीं है, किसी वर्ग के हित में नहीं है। केंद्रीय गृह मंत्री राजनाथ सिंह नाल बीजेपी आगुआ दे नाल नाल जाट आगू अते खाप आगुआ ने भी मुलाकात की अते सरकार दे इस फैसले तो जाट भाईचारा संतुष्ट नजर आया। हरियाणा विच हालात बेहतर हो रहे ने, सारिया पार्टियां वल्लों भी शांति बनाए रखन अते अंदोलन नू हिंसक रूप ना देन दी अपील की जा रही है। राजन शर्मा, जी मीडिया, दिल्ली। बुलेटिन विच इत्थे साफ सब तो इजाजत लैण दा समां हो गया, पर जांदे जांदे तुहानूं इक खबर दिखा के जांदे आ कि सिख संगत ने रेल मंत्री सुरेश प्रभु तो इस बार दे रेल बजट विच तख्त श्री दमदमा साहिब तलवंडी साबो तक रेल लाइन विछाउण दी मंग कीती है। रिपोर्ट देखो, मैनूं दे इजाजत, धन्नवाद। सिख धर्म विच विशेष थां रखण वाला तख्त श्री दमदमा साहिब साबो की तलवंडी नूं रेलवे लाइन तो जोड़न दी मंग जोर फड़दी जा रही है। तलवंडी साबो इच सिखां दा इतिहासिक गुरद्वारा है, अजिहे विच सिख संगत दे नाल नाल एसजीपीसी दे मैंबर भी चाहुंदे ने कि दमदमा साहिब तक रेलवे लाइन बिछाई जाए। सारिआं ने इक सुर विच कहा है कि रेल मंत्री सुरेश प्रभु नूं सिखां दी इस मंग नूं पूरा करना चाहीदा है तां जो इस इतिहासिक गुरद्वारे वल आउण विच किसे तरीके दी दिक्कत दा सामना ना करना पए। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਪੁਰਜ਼ੋਰ ਮੰਗ ਕਰਦੇ ਹਾਂ ਕਿ ਤਖ਼ਤ ਸ੍ਰੀ ਦਮਦਮਾ ਸਾਹਿਬ ਨੂੰ ਦੂਜੇ ਤਖ਼ਤਾਂ ਦੀ ਵਾਂਗ ਰੇਲ ਮਤਾਲਾ ਇਹਨੂੰ ਸਮੁੱਚੇ ਜਗਤੀ ਸਿੱਖ ਜਗਤੀ ਦੀ ਮੰਗ ਮੁੱਖ ਰੱਖਦਿਆਂ ਹੋਇਆਂ ਪ੍ਰਵਾਨ ਕਰਕੇ ਛੇਤੀ ਛੇਤੀ ਨੂੰ ਰੇਲਵੇ ਲੈਣ ਦੇ ਨਾਲ ਜੋੜਿਆ ਜਾਵੇ।